ऑल राइट जी, सो अज हैगा मेरा आखिरी दिन विद दिस व्हीकल फोर्ड फ्यूजन, जिहड़ा कि मैं कैनेडा दे विच आ गए, स्टूडेंट लाइफ 2 साल कढ़ी, उस तो बाद वर्क परमिट ते फाइनली आ के मैं गड्डी खरीदी सी। एंड दिस वॉज माई वेरी फर्स्ट व्हीकल एंड मैं ओवर 2 साल यूज़ कर रहा, ठीक है जी। अज के दिन तक मैं इस गड्डी नूं यूज़ करता आया, बट अज फाइनली आप गड्डी दे देनी है। आप गड्डी ट्रेड इन कर रहे हैं, नवी गड्डी खरीद रहे हैं, शामी मतलब पिकअप करने जा रहे हैं। गड्डी तो बहुत पहला बुक कर दी सी, बट मैं क्या बिफोर आई डू दैट, चलो क्यों ना गड्डी के बारे थोड़ी जी गल कर लीए, थोड़ी दिल दियां गल्लां शेयर कर लीए, क्योंकि आई नो हर एक बंदे की पहली गड्डी काफ़ी ज़्यादा इंपॉर्टेंट रहती है, उसकी लाइफ इंपॉर्टेंट होंगी है, क्योंकि वैदर इट्स लाइक मारुति या फिर हाँ मस्टैंग, पहली गड्डी हमेशा थोड़ी दिल के करीब होंगी है। सो मैं हूँ गड्डी के बैठूँगा एंड थोड़ी जी तुहाडे नाल गल्लां शेयर करना चाहूँगा। सो जी हुण असीं बह चुके हाँ आखिरी बार इस गड्डी दे विच, बेसिकली इस तो बाद मैं वैसे डीलरशिप से ड्राइव करके जाऊँगा। हाँ वीडियो दे विच मैं आखिरी बार बह चुके हाँ, तो तुहानूं दिखा दिंदा बई गड्डी हैगी तां गड्डी वधिया जी, फोर्ड फ्यूजन मॉडल आए, वड्डी आ गड्डी, काफ़ी फीचर आ, लैदर सीटा, ऑल ब्लैक इंटीरियर है ना, पूरी कैम लगती है। बट हाँ अज का दिन आखिरी है मेरा दिन गड्डी दे विच, इहदे नाल मेरी यादां भी जुड़ियां ने, क्योंकि पहली गड्डी सी, रिमैंबर मैं स्टूडेंट लाइफ खत्म की, वर्क परमिट से आया, अपलाई करके बेसिकली वर्क परमिट मैं इंडिया चला गया सी, वापस आया एंड दैन फिर मैं गड्डी परचेज करी सी हाली। एंड उस वेले मैंने पता नहीं सी यार कि मॉडल आते, कि कंपनी आदि, मैं बस गया डीलरशिप से, यूज व्हीकल लिया मैं बेसिकली सैकेंड हैंड, एंड उत्थे गड्डियां लगे सी मैंने, बई गड्डी बड़ी पसंद आई, मैं यार रंग भी सोहना, इंटीरियर भी वधिया, जगह भी खुली है ना, तो मैं उही देख के लै ली। मैंने नहीं पता सी भी की देखना होंगे गड्डी दे विच, मैंने बस सोहनी लगी, खुली डुली लगी, तो मैं लै ली। एंड टू बी ऑनेस्ट 2.5 लीटर का इंजन आ, पावर भी हैगी गड्डी दे विच, ठीक है जी, तो ठीक आ वधिया सी। बट हाँ मेरा पर्सनली इन्ना एक्सपीरियंस वधिया नहीं गया, मे बी मैं बहुत ज़्यादा गड्डी ड्राइव करता, जिदा कि मैं 2 साल च 1 लाख किलोमीटर पूरे करते, 10 लाख तो उत्ते चला दी मैं बेसिकली, मे बी इस करके मैं बहुत ज़्यादा चलाना, इस करके मेरा इन्ना वधिया एक्सपीरियंस नहीं गया। मे बी मैं यूज लई सी, मे बी लोग कहें फूड इज़ नॉट अ लाइक बेस्ट ब्रांड आउट देयर, मे बी वो करके आई डोंट नो। बट हाँ मैं सोचा कि बई हूँ आप गड्डी चेंज करते हैं, एंड वो प्लैनिंग तो 2-3 महीने पहले ही हो गई सी, वो भी मैं एक वीडियो दस्या से अगर तुम देखी हो, तो उ मैं गड्डी बुक करके आया सगा, मतलब बस अज के टाइम से बई गड्डियाँ अवेलेबल ही है नहीं गिया, टेस्ट ड्राइव लैन का मौका भी मैंने बेसिकली मिलया नहीं सगा टैक्निकली, सो गड्डियाँ बिल्कुल ही अवेलेबल नहीं सी, फैक्टरी ऑर्डर के बेसिस से जी मैं गड्डी बुक की थी, और फैक्टरी ऑर्डर करके कल परसों डीलरशिप आई एंड अज मैं टाइम मिले मैं पिकअप कर सकता, सो अज दिन आप जावे। एंड इस गड्डी ने मेरा साथ तो बई बहुत दिता, मैं एवें नहीं 1 लाख किलोमीटर एवें नहीं चला गया, बहुत जगह तो चलाया, बहुत बहुत मजे किए बई है ना, मतलब द डे 1 जो वर्क परमिट आया सगा, बस अज का दिन मेरे अंदर एज ए परसन ही बहुत सारे चेंजेस आ चुके हैं। सो सारे जोड़े चेंजेस है गड्डी ने जरूर देखे है ना, होर किसी ने देखे ना देखे हो, क्योंकि कैनेडा के तुम्हें पता बई बंदा हर एक जगह तो गड्डी ही आता है ना, सो ये गड्डी मेरे हर एक दिन रही है, तो वॉज नाइस, ठीक है जी। ड्राइविंग फर्स्ट व्हीकल एंड पहले तुहाडा जो ड्राइवर लाइसेंस आता उदों तुहानूं गड्डी चलानी नहीं आती, जो तुहाडे कोल पहली गड्डी आती है उदों तुहानूं गड्डी चलानी आती है, और तुसीं सिखदे हो भी गड्डी एक्चुअली चलती किवें आ, की हुंदा बई कंट्रोल का मतलब की हुंदा गड्डी दे उत्ते, कुछ जो तुहानूं तां ही पता चलदे ने गड्डी बारे, जिहड़ी थोड़ी नॉलेज इंपॉर्टेंट नॉलेज चाहिए हुंदी ना, कि रूट साइड कुछ हो जाए तो की करिए किदां किदां करिए, वो चीज़ें तुहानूं पहली गड्डी ही सिखाती है। सो हाँ मतलब काफ़ी कुछ सीखा एंड सो फार इट वॉज नाइस एंड वधिया सीगा एक्सपीरियंस। जो मैं पहले बुक करके आया समय, जो मैं ट्रेड इन की डील कर दी सी पहले 1-2 दिन, तो मेरे यार दिल च थोड़ा जिहा अजीब अजीब हो गया यार, मैं क्या बई जरूरी आ, सोच रहा मैं खुद ही कि जरूरी है ट्रेड इन करनी इदा इदा, बट की करे यार, मैथमैटिक्स थोड़ा जिहा लगाया जाए, फिगरस वाल देखे जाए, तो फिर ट्रेड इन करना ही सही डिसीजन लग रहा है फाइनेंसिस दे वल्लों। सो या आखिरी दिन गड्डी दे विच एंड आखिरी कुछ दिन जिहड़े क्रिसमस वगैरह लंघ के गए, बई मैं तो गड्डी बहुत चलाई, भावें ट्रेड इन करने तो बाद बंदे ने होंगे ना किलोमीटर्स वगैरह ना ज़्यादा वधा दी, कितने डीलरशिप वाले मुड़ के गल्लां ना करन, इदा उदा ना तंग ना करन, बट मैं क्या आखिरी कुछ दिन गड्डी नाल आपां तां बई पूरी अग गड्डी बहुत घूमें, ठीक है, मैं क्या देन तो पहले थोड़ी जी ऐश कर लें, तो हुण आपां शाम के 4 बज रहे ने, 6 बजे की अपॉइंटमेंट आ वहीकल नवे वहीकल की डिलीवरी की, तो हैगी भी 1.5 घंटा ड्राइव की दूर आ, सो मैं हूँ घर जाके थोड़ा बहुत देखूँगा, रेडी रूडी होऊंगा, टाइम वगैरह देखूंगा, दैन आप उस हिसाब नाल निकलेंगे। बस मैं एक आखिरी गड्डी दे विच बह के एक अपने परसनल मैमरी दे लई ही फुटेज लेना चाहना सीगा, बाकी नवें वहीकल का तुहानूं दिखाई देवांगे आप इस वीडियो दे विच एंड उहदे बारे भी गल कर लेंगे, कॉस्ट एंड एवरीथिंग दे बारे, एंड मेरा एक्सपीरियंस कितना रहेगा इस टाइम के दौरान गड्डी बाय करन दा, जिथे कि तुसीं जाणदे हो शोरूम चंडीगढ़ नो वहीकल एट ऑल, तुसीं कोई गड्डी देख नहीं सकते फिजिकली, तुहानूं कंप्यूटर ते गड्डी दिखा रहे आ, वो चीज़ तुसीं घर बह के देख सकते यूट्यूब वीडियोज़ या फोटोज़ कट के, राइट। सो उदा टाइम तो मैं कितना एक्सपीरियंस रहा मेरा बाइंग एक्सपीरियंस, सो भी मैं दसूँगा एंड ट्रेडिंग एक्सपीरियंस भी। सो चलते हैं आप हूँ अगले दिन की फुटेज से।
ਆਲ ਰਾਈਟ ਸੋ ਅਸੀਂ ਇਸ ਵੇਲੇ ਖੜੇ ਹਾਂ ਮੇਰੀ ਨਵੀਂ ਗੱਡੀ ਦੇ ਮੋਹਰੇ ਜਿਹੜੀ ਕਿ ਮੈਂ ਕੱਲ੍ਹ ਸ਼ਾਮੀ ਜਾ ਕੇ ਡੀਲਰਸ਼ਿਪ ਤੋਂ ਪਿੱਕ ਕਰ ਲਈ ਸੀ ਐਂਡ ਪੁਰਾਣੀ ਗੱਡੀ ਉੱਥੇ ਦੇ ਆਉਂਦੀ ਸੀਗੀ ਬਟ ਬਿਫੋਰ ਵੀ ਜੰਪ ਇਨ ਟੂ ਦਾ ਵਹੀਕਲ ਠੀਕ ਹੈ ਮੈਂ ਪਹਿਲਾਂ ਤੁਹਾਨੂੰ ਥੋੜ੍ਹੀ ਜਿਹੀ ਬੈਕਗ੍ਰਾਊਂਡ ਇਨਫੋਰਮੇਸ਼ਨ ਸ਼ੇਅਰ ਕਰ ਦਿੰਦਾ ਕਿ ਇਹ ਗੱਡੀ ਲੈਣ ਦੀ ਸਲਾਹ ਬਣੀ ਕਿਵੇਂ ਸੋ ਮੇਰਾ ਜਿਹੜਾ ਵਹੀਕਲ ਸੀਗਾ ਫੋਰਡ ਫਿਊਜ਼ਨ ਮੈਂ ਆਲਮੋਸਟ ਓਵਰ 2 ਈਅਰਸ ਮੈਂ ਵਹੀਕਲ ਡਰਾਈਵ ਕਰ ਲਿਆ ਸੀਗਾ ਐਂਡ ਆਫਟਰ ਦੈਟ ਮੇਰੀ ਜਿਹੜੀ ਗੱਡੀ ਸੀਗੀ ਉਹ ਖੜੀ ਸੀਗਾ ਅਰਾਊਂਡ 1.5 ਲੱਖ ਕਿਲੋਮੀਟਰ 'ਤੇ ਯਾਨੀ ਮੈਂ 1.5 ਲੱਖ ਕਿਲੋਮੀਟਰ ਉਹਦਾ ਆਟੋਮੀਟਰ ਪੁਜਾ ਚੁੱਕਾ ਸੀਗਾ ਠੀਕ ਹੈ ਜੀ ਐਂਡ ਉਸ ਟਾਈਮ 'ਤੇ ਮੈਨੂੰ ਲੱਗਿਆ ਕਿ ਚੱਲ ਯਾਰ ਬਹਿ ਕੇ ਨਾ ਇੱਕ ਵਾਰੀ ਚੈੱਕ ਕਰ ਦਿਆਂ ਔਨਲਾਈਨ ਕਿ ਟ੍ਰੇਡ ਇਨ ਵੈਲਿਊ ਅਗਰ ਮੈਂ ਦੇਖਣ ਜਾਵਾਂ ਅਗਰ ਮੈਂ ਗੱਡੀ ਦੇ ਕੇ ਨਵੀਂ ਲੈਣੀ ਹੋਵੇ ਤਾਂ ਮੈਨੂੰ ਕੀ ਮਿਲਦੀ ਆ ਮੈਂ ਔਨਲਾਈਨ ਚੈੱਕ ਕਰਿਆ ਐਂਡ ਮੈਨੂੰ ਮਿਲ ਰਹੀ ਸੀ $13,000 ਐਂਡ ਮੇਰੀ ਗੱਡੀ 'ਤੇ ਲੋਨ ਸੀਗਾ 13,600 ਸਮਥਿੰਗ ਦਾ ਲੋਨ ਸੋ ਮੈਨੂੰ ਲੱਗਿਆ ਅਗਰ ਯਾਰ ਸਿਰਫ 600 ਜੇਬ 'ਚੋਂ ਪਾਉਣਾ ਪੈਣਾ ਤਾਂ ਵਾਈ ਨੋਟ ਲੈਟਸ ਬਾਏ ਨਿਊ ਵਹੀਕਲ ਠੀਕ ਹੈ ਮੈਂ ਡੀਲਰਸ਼ਿਪ 'ਤੇ ਗਿਆ ਐਂਡ ਦੈਨ ਮੈਨੂੰ ਪਤਾ ਚੱਲਿਆ ਕਿ ਯਾਰ ਗੱਡੀ 'ਤੇ ਜਿਹੜੇ ਕਾਰਫੈਕਸ 'ਤੇ ਹਿਸਟਰੀ ਚੜ੍ਹੀ ਹੋਈ ਹੈ ਉਹ ਸੀਗੀ ਥੈਫਟ ਕਲੇਮ ਦੀ ਸੋ ਜਿਹੜੀ ਚੀਜ਼ ਮੈਨੂੰ ਪਹਿਲਾਂ ਨਹੀਂ ਦੇ ਸੀਗੀ ਸੀ ਐਟ ਦਾ ਟਾਈਮ ਆਫ ਪਰਚੇਸ ਕਿਉਂਕਿ ਮੈਂ ਯੂਸ ਵਹੀਕਲ ਖਰੀਦਿਆ ਸੀਗਾ ਕਿਸੇ ਰੈਂਡਮ ਡੀਲਰਸ਼ਿਪ ਤੋਂ ਅਤੇ ਮੇਰੇ ਨਾਲ ਉਹ ਧੱਕਾ ਹੋ ਗਿਆ ਸੀਗਾ ਸੋ ਉਸ ਵੇਲੇ ਮੈਨੂੰ ਲੱਗਿਆ ਕਿ ਯਾਰ ਹੁਣ ਆਪਾਂ ਕੀ ਕਰੀਏ ਇਸ 'ਤੇ ਮੈਂ ਜਿੰਨੇ ਬੰਦੇ ਨੇ ਸਲਾਹ ਕੀਤੀ ਠੀਕ ਹੈ ਜੀ ਸਾਰੇ ਮੈਨੂੰ ਇਹ ਕਿਹਾ ਕਿ ਬਈ ਹੁਣ ਗੱਡੀ ਕੱਢ ਦਿੱਤੀ ਆ ਕਿਉਂਕਿ ਜਿੰਨੇ ਪੈਸੇ ਪਾ ਰਹੇ ਹਾਂ ਉਹ ਸਾਰੇ ਖੂਹ 'ਚ ਜਾ ਰਹੇ ਆ ਕੱਲ੍ਹ ਨੂੰ ਵਾਪਸ ਨਹੀਂ ਆਉਣ ਲੱਗੇ ਪਲੱਸ 1.5 ਲੱਖ ਗੱਡੀ ਚੱਲ ਚੁੱਕੀ ਆ ਜਿੰਨੀ ਚਲਾਈ ਜਾਓਗੇ ਉਹਦੇ ਟਰਾਂਸਮਿਸ਼ਨ ਇੰਜਨ ਜਾਂ ਫਿਰ ਮੇਨਟੇਨੈਂਸ ਹੋਰ ਤਰੀਕੇ ਦੀ ਆਉਂਦੀ ਜਾਣੀ ਆ ਨਾਲੇ ਫੋਰਡ ਦੀ ਜਿਹੜੀ ਮੇਨਟੇਨੈਂਸ ਆ ਉਹ ਥੋੜ੍ਹੀ ਮਹਿੰਗੀ ਹੁੰਦੀ ਆ ਠੀਕ ਹੈ ਐਸ ਕੰਪੇਅਰ ਟੂ ਜਿਹੜਾ ਮੈਂ ਵਹੀਕਲ ਹੁਣ ਬਾਏ ਕਰਕੇ ਲੈ ਗਿਆ ਸੋ ਮੈਂ ਉਸ ਵੇਲੇ ਸਲਾਹ ਬਣ ਗਈ ਸੀ ਗੱਡੀ ਲੈਣ ਦੀ ਮੈਂ 2 ਮਹੀਨੇ ਪਹਿਲਾਂ ਬੁੱਕ ਕਰਾਉਂਦੀ ਸੀਗੀ ਗੱਡੀ ਸੋ ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਮੇਰੀ ਗੱਡੀ ਕਿਹੜੀ ਹੈ ਸੋ ਜੀ ਮੈਂ ਫਾਈਨਲ ਕਰਕੇ ਆਇਆ ਸੀਗਾ ਟੋਯੋਟਾ ਕਰੋਲਾ ਤੁਸੀਂ ਦੇਖ ਸਕਦੇ ਹੋ ਪਿੱਛੇ ਗੱਡੀ ਦੀ ਜਿਹੜੀ ਡਿਜ਼ਾਇਨ ਐਂਡ ਲੁੱਕ ਆ ਕਾਫੀ ਚੇਂਜ ਹੋ ਗਈ ਹੈ ਪਹਿਲਾਂ ਵਾਲੇ ਮਾਡਲਸ ਦੇ ਮੁਕਾਬਲੇ ਐਂਡ ਮੈਂ ਇਹੀ ਗੱਡੀ ਕਿਉਂ ਫਾਈਨਲ ਕੀਤੀ ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਕਿਉਂਕਿ ਇਨੀਸ਼ੀਅਲੀ ਮੇਰੇ ਪਲਾਨਸ ਫੋਰਡ ਫਿਊਜ਼ਨ ਟੂ ਕਰੋਲਾ ਦੇ ਆਉਂਦੇ ਨਹੀਂ ਸੀਗੇ ਓਬਵੀਅਸਲੀ ਕਿਉਂਕਿ ਦਿਸ ਇਜ਼ ਐਨ ਐਂਟਰੀ ਲੈਵਲ ਵਹੀਕਲ ਬਟ ਫੋਰਡ ਫਿਊਜ਼ਨ ਇੱਕ ਐਂਟਰੀ ਲੈਵਲ ਵਹੀਕਲ ਨਹੀਂ ਸੀਗਾ ਸੋ ਮੈਂ ਉਹਦੇ ਬਾਰੇ ਤੁਹਾਨੂੰ ਗੱਲ ਕਰਦਾ ਕਿ ਮੇਰੀ ਇਸ ਗੱਡੀ ਲੈਣ ਦੀ ਸਲਾਹ ਕਿਵੇਂ ਬਣੀ ਸੋ ਜਿੱਦਾਂ ਕਿ ਮੈਂ ਆਪਣੀ ਪਹਿਲੀ ਗੱਡੀ ਲੈਣ ਗਿਆ ਇੱਕ ਮਿਸਟੇਕ ਕਰ ਚੁੱਕਿਆ ਸੀਗਾ ਉਹ ਸੀਗੀ ਇਹ ਕਿ ਮੈਂ ਕਿਸੇ ਨਾਲ ਸਲਾਹ ਨਹੀਂ ਕੀਤੀ ਸੀ ਮੈਂ ਉੱਥੇ ਗਿਆ ਗੱਡੀ ਮੈਨੂੰ ਪਸੰਦ ਆਈ ਮੈਂ ਲੈ ਆਇਆ ਸੋ ਇਸ ਵਾਰੀ ਮੈਂ ਇਹ ਮਿਸਟੇਕ ਨਹੀਂ ਕਰਨਾ ਚਾਹੁੰਦਾ ਸੀਗਾ ਸੋ ਮੈਂ ਆਪਣੇ ਘਰ ਪਰਿਵਾਰ ਹਰ ਇੱਕ ਬੰਦੇ ਨਾਲ ਸਲਾਹ ਕੀਤੀ ਜਿਹੜਾ ਬੰਦਾ ਐਕਸਪੀਰੀਅੰਸ ਸੀਗਾ ਮੈਨੂੰ ਲੱਗਿਆ ਜਿਹੜਾ ਮੈਨੂੰ ਵਧੀਆ ਸਲਾਹ ਦੇ ਸਕਦਾ ਐਂਡ ਮੈਂ ਕੰਕਲੂਜਨ 'ਤੇ ਆਇਆ ਕਿ ਬਈ ਗੱਡੀ ਆਪਾਂ ਟੋਯੋਟਾ ਦੀ ਖਰੀਦਣੀ ਆ ਕਿਹੜੀ ਖਰੀਦਣੀ ਆ ਉਹ ਹਾਲੇ ਡਿਸਾਈਡਿਡ ਨਹੀਂ ਸੀਗਾ ਸੋ ਟੋਯੋਟਾ ਦੀ ਖਰੀਦਣੀ ਆ ਇਹ ਤਾਂ ਮਤਲਬ ਮੈਨੂੰ ਘਰੋਂ ਸਟਰੋਂਗਲੀ ਰੈਕਮੈਂਡੇਸ਼ਨ ਸੀਗੀ ਇਸ ਬ੍ਰਾਂਡ ਦੇ ਵਹੀਕਲ ਲੈਣ ਦੀ ਬਟ ਉਸ ਤੋਂ ਬਾਅਦ ਜੋ ਮੈਂ ਆਪਣੇ ਪਰਸਨਲ ਬੇਸਿਸ 'ਤੇ ਦੇਖਿਆ ਉਹ ਸੀਗਾ ਇਹ ਕਿ ਆਪਾਂ ਮਾਰਕੀਟ ਦੇ ਵਿੱਚ ਦੇਖਦੇ ਹਾਂ ਜਿਹੜੇ ਟੈਕਸੀ ਡਰਾਈਵਰਸ ਊਬਰ ਡਰਾਈਵਰਸ ਉਹ ਸਾਰੇ ਦੇ ਸਾਰੇ ਟੋਯੋਟਾ ਦਾ ਵਹੀਕਲ ਡਰਾਈਵ ਕਰਦੇ ਆ ਯਾਨੀ ਕਿ ਅਗਰ ਉਹਨਾਂ ਦਾ ਬਿਜ਼ਨਸ ਹੀ ਗੱਡੀ ਦੇ ਬੇਸਿਸ 'ਤੇ ਚੱਲਦਾ ਤਾਂ ਦੇ ਆਰ ਡਰਾਈਵਿੰਗ ਟੋਯੋਟਾ ਵਹੀਕਲ ਹੈ ਮਤਲਬ ਕਿ ਰਿਲਾਇਬਲ ਵੀ ਆ ਐਂਡ ਇਹਦੀ ਲੋ ਮੇਨਟੇਨੈਂਸ ਆ ਦੈਟ ਇਜ਼ ਸਮਥਿੰਗ ਆਈ ਵਾਂਟਡ ਫਰੋਮ ਦਾ ਵਹੀਕਲ ਕਿਉਂਕਿ ਮੈਨੂੰ ਸੀਗਾ ਕਿ ਮੈਂ ਇੱਕ ਵਾਰੀ ਗੱਡੀ ਰੱਖਾਂ ਤਾਂ ਮੈਂ ਭੁੱਲ ਜਾਵਾਂ ਮੈਨੂੰ ਟੈਨਸ਼ਨ ਨਾ ਲੈਣੀ ਪਵੇ ਉਹਦੀ ਵਾਰ ਵਾਰ ਕਿ ਬਈ ਹੁਣ ਆਹ ਕਰਾਉਣ ਵਾਲਾ ਉਹ ਕਰਾਉਣ ਵਾਲਾ ਮੈਨੂੰ ਉਹ ਚੀਜ਼ਾਂ ਨਹੀਂ ਚਾਹੀਦੀਆਂ ਸੀਗੀਆਂ ਸੋਚ ਕੇ ਮੈਂ ਪਹਿਲੀ ਵੀ ਇਹ ਲਈ ਸੀ ਬਟ ਉਸ ਵੇਲੇ ਨੌਲੇਜ ਨਹੀਂ ਸੀਗੀ ਕਿ ਕੀ ਦੇਖਣਾ ਚਾਹੀਦਾ ਗੱਡੀ ਦੇ ਵਿੱਚ ਬਟ ਦਿਸ ਟਾਈਮ ਸਭ ਨੇ ਸਲਾਹ ਵੀ ਕੀਤੀ ਐਂਡ ਨੌਲੇਜ ਵੀ ਸੀਗੀ ਸੋ ਮੈਂ ਕਰੋਲਾ ਗੋਲੀ ਤੀ ਕੈਮਰੀ ਦੀ ਜਗ੍ਹਾ ਬੇਸਿਕਲੀ ਕੈਮਰੀ ਇਸ ਲਾਈਕ ਯੂ ਕੈਨ ਕੰਪੇਅਰ ਦੈਟ ਟੂ ਫੋਰਡ ਫਿਊਜ਼ਨ ਕਿਉਂਕਿ ਉਹ ਸੇਮ ਲੈਵਲ 'ਤੇ ਆਉਂਦੀਆਂ ਨੇ ਬਟ ਕਰੋਲਾ ਉਹ ਤੋਂ ਥੱਲੇ ਵਾਲਾ ਲੈਵਲ ਹੈ ਸੋ ਮੈਂ ਇਸ ਕਰਕੇ ਇਹ ਚੂਜ਼ ਕੀਤੀ ਕਿਉਂਕਿ ਮੈਨੂੰ ਫੋਰਡ ਫਿਊਜ਼ਨ ਤੋਂ $6,000 ਦਾ ਲੋਸ ਹੋ ਰਿਹਾ ਸੀਗਾ ਕਿਉਂਕਿ ਉਹ 'ਤੇ ਜਿਹੜਾ ਕਲੇਮ ਨਿਕਲ ਆਇਆ ਨਾ ਉਹਦੀ ਵੈਲਿਊ ਜਿਹੜੀ ਮੈਂ ਘਰੋਂ ਦੇਖ ਕੇ ਗਿਆ ਸੀ $13,000 ਉਹ ਮੈਨੂੰ ਨਹੀਂ ਮਿਲੀ ਕਿਸੇ ਵੀ ਡੀਲਰਸ਼ਿਪ 'ਤੇ ਮੈਂ ਹਰ ਇੱਕ ਟੋਯੋਟਾ ਦੀ ਡੀਲਰਸ਼ਿਪ 'ਤੇ ਗਿਆ ਐਂਡ ਮੈਨੂੰ 7,000 8,000 9,000 ਇੱਦਾਂ ਵੈਲਿਊ ਮਿਲ ਰਹੀ ਸੀਗੀ 5,000 ਦਾ ਲੋਸ ਹੋ ਹੀ ਰਿਹਾ ਸੀਗਾ ਮੈਨੂੰ ਸੋ ਮੈਂ ਸੋਚਿਆ ਕਿ ਯਾਰ ਕਿਵੇਂ ਕੀਤਾ ਜਾਵੇ ਫਿਰ ਮੈਂ ਸੋਚਿਆ ਕਿ ਯਾਰ ਮਤਲਬ ਜਿਹੜੀ ਕਰ ਕਰਾ ਕੇ ਸਾਰੀ ਕੈਲਕੂਲੇਸ਼ਨਸ ਕਰਕੇ $750 ਦੇ ਮੰਥ ਮੈਨੂੰ ਕੈਮਰੀ ਪੈ ਰਹੀ ਸੀਗੀ ਸੋ ਮੈਨੂੰ ਲੱਗਿਆ ਕਿ ਦਿਸ ਇਜ਼ ਗੋਇੰਗ ਟੂ ਬੀ ਟੂ ਮੱਚ ਫੋਰ ਮੀ ਹੈ ਮਤਲਬ ਇਟਸ ਨੋਟ ਲਾਈਕ ਮੈਂ ਅਫੋਰਡ ਨਹੀਂ ਕਰ ਸਕਦਾ ਬਟ ਪ੍ਰੋਬਲਮ ਇਜ਼ ਆਈ ਡੋਂਟ ਵਾਂਟ ਅਫੋਰਡ ਐਨੀਥਿੰਗ ਮੈਨ ਮੈਂ ਜਸਟ ਬਾਏ ਕਰਨਾ ਚਾਹੁੰਦਾ ਮੈਂ ਇੱਕ ਪ੍ਰੋਬਲਮ ਦੇ ਵਿੱਚ ਨਹੀਂ ਫਸਣਾ ਚਾਹੁੰਦਾ ਇੱਕ ਪ੍ਰੋਬਲਮ ਤੋਂ ਨਿਕਲ ਕੇ ਦੂਜੀ ਦੇ ਵਿੱਚ ਨਹੀਂ ਫਸਣਾ ਚਾਹੁੰਦਾ ਸੋ ਮੈਂ ਸੋਚਿਆ ਕਿ ਚੱਲ ਠੀਕ ਹੈ ਥੋੜ੍ਹਾ ਜਿਹਾ ਦਿਲ 'ਤੇ ਪੱਥਰ ਰੱਖ ਲੈਂਦੇ ਹਾਂ ਠੀਕ ਹੈ ਛੋਟੀ ਗੱਡੀ ਆ ਕਰੋਲਾ ਦੈਟਸ ਫਾਈਨ ਠੀਕ ਹੈ ਜੀ ਲੈਟਸ ਬਾਏ ਇਟ ਮੈਨ ਹੈ ਨਾ ਮੈਨੂੰ ਮੇਨ ਚੀਜ਼ ਸੀ ਕਿ ਮੈਨੂੰ ਟੈਨਸ਼ਨ ਨਹੀਂ ਚਾਹੀਦੀ ਗੱਡੀ ਦੇ ਨਾਮ 'ਤੇ ਜ਼ਿੰਦਗੀ ਦੇ ਵਿੱਚ ਠੀਕ ਹੈ ਕਿਉਂਕਿ ਜ਼ਿੰਦਗੀ 'ਚ ਹੋਰ ਬਹੁਤ ਚੀਜ਼ਾਂ ਹੁੰਦੀਆਂ ਟੈਨਸ਼ਨ ਲੈਣ ਦੇ ਬਾਰੇ ਗੱਡੀ ਇਜ਼ ਨੋਟ ਸਮਥਿੰਗ ਮੈਂ ਜਿਹਦੇ ਬਾਰੇ ਟੈਨਸ਼ਨ ਲੈਣਾ ਚਾਹੂੰਗਾ ਸੋ ਮੈਂ ਕਿਹਾ ਚਲੋ ਕਰੋਲਾ ਡਨ ਕਰਦੇ ਹਾਂ ਦਿਸ ਮਾਡਲ ਜਿਹੜਾ ਮੇਰੇ ਪਿੱਛੇ ਖੜਾ ਇਹ ਹੈਗਾ ਆ 2022 ਟੋਯੋਟਾ ਕਰੋਲਾ SE ਅਪਗ੍ਰੇਡ ਹੁਣ ਇਹਦੀ ਥੋੜ੍ਹੀ ਬਹੁਤ ਲੁਕਸ ਮੈਂ ਤੁਹਾਨੂੰ ਦਿਖਾ ਦਿੰਦਾ ਠੀਕ ਹੈ ਅਤੇ ਇਹ ਮਾਡਲ ਮੈਂ ਬੁੱਕ ਕਰਕੇ ਆਉਂਦਾ ਸੀ 2 ਮਹੀਨੇ ਪਹਿਲਾਂ ਬੜੇ ਫੈਕਟਰੀ ਆਰਡਰ ਦੇ ਬੇਸਿਸ 'ਤੇ ਚੱਲਦੇ ਸੀ ਸੋ ਜਦੋਂ ਮੈਂ ਗੱਡੀ ਬਾਏ ਕਰਨ ਗਿਆ ਉੱਥੇ ਸ਼ੋਰੂਮ 'ਤੇ ਗੱਡੀਆਂ ਅਵੇਲੇਬਲ ਹੀ ਨਹੀਂ ਸੀਗੀਆਂ ਮੈਂ 5-6 ਡੀਲਰਸ਼ਿਪਸ 'ਤੇ ਗਿਆ ਉੱਥੇ ਮੈਨੂੰ ਇੱਕ ਜਗ੍ਹਾ 'ਤੇ ਕਿਤੇ ਟੈਸਟ ਡਰਾਈਵ ਲੈਣ ਦਾ ਮੌਕਾ ਮਿਲ ਗਿਆ ਐਂਡ ਉਹ ਵੀ ਮਤਲਬ ਐਗਲਿੰਟਨ ਵਾਲਾ ਏਰੀਆ ਸੀ ਹੁਣ ਜਿਹੜੇ ਬੰਦੇ ਰਹਿੰਦੇ ਇੱਥੇ ਟੋਰੋਂਟੋ ਨੂੰ ਪਤਾ ਹੋਊਗਾ ਕਿ ਬਈ ਕਿੰਨੇ ਕੰਸਟਰਕਸ਼ਨ ਵਾਲਾ ਏਰੀਆ ਯੂ ਕੈਂਟ ਐਕਚੁਲੀ ਫੀਲ ਦੀ
ਹਾਲਾਂਕਿ ਮੈਂ ਪਿੱਛੇ ਥੋੜ੍ਹੀ ਜਗ੍ਹਾ ਛੱਡੀ ਹੋਈ ਆ ਬੈਠਣ ਦੇ ਲਈ, ਮੇਰੀ ਗੱਡੀ ਕੋਈ ਬਹਿੰਦਾ ਨਹੀਂ ਆ, ਬਟ ਯਾਰ ਸਟਿਲ ਛੱਡੀ ਆ, ਇੱਦਾਂ ਦਾ ਅੰਦਰ ਇੰਟੀਰੀਅਰ ਲੱਗ ਰਿਹਾ ਜਿਹੜਾ ਕਿ ਡੀਸੈਂਟ ਹੈ। ਇਹ ਨਹੀਂ ਕਹੂੰਗਾ ਬਹੁਤ ਪ੍ਰੀਮੀਅਮ ਲੱਗ ਰਿਹਾ, ਬਟ ਹਾਂ ਡੀਸੈਂਟ ਹੈ, ਮੇਰੀ ਐਕਸਪੈਕਟੇਸ਼ਨਸ ਨਾਲੋਂ ਜ਼ਿਆਦਾ। ਪਿੱਛੇ ਦੀ ਜਿਹੜੀ ਤੁਹਾਨੂੰ ਲੈਗ ਸਪੇਸਿੰਗ ਆ ਤੁਸੀਂ ਦੇਖ ਸਕਦੇ ਹੋ, ਲੈਗ ਸਪੇਸਿੰਗ ਇਜ਼ ਆਲਸੋ ਫਾਈਨ। ਐਂਡ ਹਾਲੇ ਗੱਡੀ ਦੇ ਵਿੱਚ ਮੈਂ ਡੈਸ਼ ਕੈਮ ਨਹੀਂ ਲਗਾਇਆ ਜੋ ਕਿ ਮੈਂ ਯੂਜਲੀ ਲਗਾਉਂਦਾ ਹੁੰਦਾ, ਐਂਡ ਉੱਤੋਂ ਗੱਡੀ ਦੇ ਕੁਛ ਇੱਦਾਂ ਦਾ ਤੁਹਾਨੂੰ ਮਿਲ ਜਾਂਦਾ ਇੱਥੇ ਸਿਸਟਮ, ਠੀਕ ਹੈ ਜੀ, ਜਿਹੜੇ ਬਟਨ ਦੇ ਨਾਲ ਹੁੰਦੇ ਆ। ਉਸ ਤੋਂ ਇਲਾਵਾ ਇਹ ਹੈਗੀ ਜੀ ਸਨਰੂਫ, ਸਨਰੂਫ ਥੋੜ੍ਹੀ ਜਿਹੀ ਵਾਈਡ ਆ, ਮੇ ਬੀ ਗੱਡੀ ਛੋਟੀ ਆ ਤਾਂ ਇੱਦਾਂ ਲੱਗ ਰਿਹਾ, ਬਟ ਆ ਹੁਣ ਇਹ ਪੁਸ਼ ਟੂ ਸਟਾਰਟ ਆ, ਤੁਹਾਨੂੰ ਮੈਂ ਕਰਕੇ ਦਿਖਾਉਂਦਾ। ਹਲੋ ਜੀ, ਇਹ ਹੋ ਗਈ ਆਉਣ, ਠੀਕ ਹੈ। ਐਂਡ ਬਾਕੀ ਇਹਦੇ ਵਿੱਚ ਜਿਹੜਾ ਸਾਨੂੰ ਇਹ ਕਾਫੀ ਜ਼ਿਆਦਾ ਨੋਇਸ ਕਰ ਰਹੀ ਆ, ਸੋ ਆਈ ਥਿੰਕ ਐਮ ਗੋਨਾ ਇਹਨੂੰ ਮੈਂ ਬੰਦ ਕਰ ਦਿੰਦਾ ਵਾਂ, ਬਹੁਤ ਜ਼ਿਆਦਾ ਨੋਇਸ ਕਰ ਰਹੀ ਆ। ਬਟ ਉਸ ਤੋਂ ਪਹਿਲਾਂ ਅੰਦਰੋਂ ਪੈ ਕੇ ਤੁਹਾਨੂੰ ਖਾਣਾ ਕਿੱਦਾਂ ਦੀ ਲੱਗਦੀ ਆਵਾਜ਼। ਸੋ ਇਹਨੂੰ ਮੈਂ ਜੀ ਬੰਦ ਕਰ ਦਿੱਤਾ ਵਾ ਕਿਉਂਕਿ ਇਹ ਗੱਡੀ ਬਹੁਤ ਨੋਇਸ ਕਰ ਰਹੀ ਸੀਗੀ। ਸੋ ਆਪਣੇ ਕੋਲ ਇੱਥੇ ਪੈਡਲ ਸ਼ਿਫਟ ਵੀ ਆਉਂਦੇ ਹੁਣ, ਜਿਹਨਾਂ ਨੂੰ ਪਤਾ ਬਈ ਮੈਨੂਅਲ 'ਚ ਅਗਰ ਤੁਸੀਂ ਗੱਡੀ ਚਲਾਉਣੀ ਆ, ਆਈ ਥਿੰਕ ਮੈਨੂਅਲ ਦੇ ਵਿੱਚ ਇਹ ਯੂਜ਼ ਹੁੰਦੇ ਆ, ਪੈਡਲ ਸ਼ਿਫਟ ਆਟੋਮੈਟਿਕ ਤਾਂ ਓਬਵੀਅਸਲੀ ਨਹੀਂ ਮਿਲਦਾ। ਐਂਡ ਬਾਏ ਦ ਵੇ ਦਿਸ ਇਜ਼ CVT, ਠੀਕ ਹੈ ਜੀ, ਇਹਦੀ CVT ਟਰਾਂਸਮਿਸ਼ਨ ਆ। ਅਤੇ ਅਦਰ ਦੈਨ ਦੈਟ ਸਾਨੂੰ ਇੱਥੇ ਥੋੜ੍ਹੀ ਜਿਹੀ ਜਗ੍ਹਾ ਮਿਲ ਜਾਂਦੀ ਆ ਆਰਮਰੈਸਟ ਦੇ ਵਿੱਚ, ਐਂਡ ਆਈ ਡੋਨਟ ਨੋ ਮੇਰਾ ਰਿਵਿਊ ਕਿੱਦਾਂ ਦਾ ਜਾ ਰਿਹਾ ਕਿੱਦਾਂ ਦਾ ਨਹੀਂ, ਐਂਡ ਇੱਥੇ ਸਾਨੂੰ ਥੋੜ੍ਹੀ ਜਿਹੀ ਜਗ੍ਹਾ ਹੋਰ ਮਿਲ ਜਾਂਦੀ, ਇੱਥੇ ਮੈਂ ਥੋੜ੍ਹਾ ਬਹੁਤ ਸਮਾਨ ਰੱਖਿਆ ਆ। ਓਕੇ, ਸੋ ਵਾਇਰਲੈਸ ਚਾਰਜਿੰਗ ਆਪਣੇ ਕੋਲ ਇੱਥੇ, ਆ ਸੀਟਾਂ ਦੀ ਹੀਟਿੰਗ ਆ, ਇੱਥੇ ਆਪਣੇ ਕੋਲ ਸਟੇਅਰਿੰਗ ਵੀਲ ਵੀ ਹੀਟਡ ਮਿਲ ਜਾਂਦਾ, ਐਂਡ ਉਸ ਤੋਂ ਬਾਅਦ ਜਿਹੜੀ ਗੱਡੀ ਜਿਵੇਂ ਹੀਟ ਹੁੰਦੀ ਆ ਉਹ ਤਾਂ ਹੁੰਦੀ ਆ। ਡਿਸਪਲੇ ਵੀ ਕਾਫੀ ਨਾਈਸ ਹੈ, ਠੀਕ ਹੈ, ਵੱਡੀ ਜੀ ਆ ਬਾਹਰ ਨਿਕਲੀ ਹੋਈ ਹੈ, ਇਹ ਵੀ ਕਾਫੀ ਨਾਈਸ ਹੈ। ਐਂਡ ਓਵਰਆਲ ਗੱਡੀ ਸਮਾਲ ਹੈ ਬਟ ਇਟ ਲੁਕਸ ਨਾਈਸ। ਸੋ ਅਗਰ ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਦੇਖੀਆਂ ਤਾਂ ਤੁਸੀਂ ਸਮਝ ਸਕਦੇ ਹੋ ਕਿ ਇਹਦੇ 'ਚ ਕਿੰਨੀ ਸੀਟਿੰਗ ਸਪੇਸ ਹੈਗੀ, ਕਿੰਨੀ ਕੁ ਨਹੀਂ, ਕਿਉਂਕਿ ਮੇਰੀ ਉਸ ਗੱਡੀ ਦੇ ਵਿੱਚ ਮੈਂ ਮੋਸਟਲੀ ਵੀਡੀਓਜ਼ ਅੰਦਰ ਬਹਿ ਕੇ ਬਣਾਈਆਂ। ਸੋ ਇਸ ਤੁਹਾਨੂੰ ਆਈਡੀਆ ਲੱਗ ਜਾਏਗਾ ਕਿ ਉਹ ਗੱਡੀ ਦੇ ਮੁਕਾਬਲੇ ਗੱਡੀ ਕਿੰਨੀ ਛੋਟੀ ਹੈ, ਕਿੰਨੀ ਵੱਡੀ ਲੱਗ ਰਹੀ ਹੈ। ਐਂਡ ਆਹ ਜਿਹੜਾ ਇਹਦਾ ਸਨਰੂਫ ਆ, ਇਹ ਥੋੜ੍ਹਾ ਜਿਹਾ ਮੈਨੂੰ ਵਾਈਡ ਲੱਗਿਆ, ਮੇ ਬੀ ਗੱਡੀ ਛੋਟੀ ਇਸ ਕਰਕੇ, ਬਟ ਆ ਨਾਈਸ ਲੱਗ ਰਿਹਾ। ਸੋ ਫਾਰ ਮੇਰੀ ਜਿਹੜੀ ਐਕਸਪੈਕਟੇਸ਼ਨ ਸੀਗੀ ਕਰੋਲਾ ਤੋਂ, ਮੈਨੂੰ ਲੱਗਦਾ ਸੀ ਕਿ ਕਰੋਲਾ ਐਂਟਰੀ ਲੈਵਲ ਵੈਰੀ ਬੇਸਿਕ ਵਹੀਕਲ, ਮੇ ਬੀ ਤੁਸੀਂ ਕਰੋਲਾ 'ਚ ਐਲ ਈ ਆਉਂਦਾ ਵਾ, ਫਿਰ ਆਉਂਦਾ ਪਤਾ ਨਹੀਂ ਐਲ ਈ, ਫਿਰ ਐੱਸ ਈ, ਫਿਰ ਐੱਸ ਈ ਅਪਗ੍ਰੇਡ, ਫਿਰ ਇਸ ਤੋਂ ਬਾਅਦ ਅੱਗੇ ਏਪੈਕਸ ਵਗੈਰਾ ਹੋਰ ਵੀ ਮਾਡਲ ਆ ਜਾਂਦੇ ਆ। ਬਟ ਹਾਂ, ਸਿੰਸ ਇਟ ਇਜ਼ ਲਾਈਕ ਅ ਕਾਈਂਡ ਆਫ ਟੋਪ ਮਾਡਲ, ਇਸ ਕਰਕੇ ਮੈਨੂੰ ਲੱਗਦਾ ਥੋੜ੍ਹਾ ਵਧੀਆ ਮਿਲਿਆ। ਬਟ ਅਦਰ ਦੈਨ ਦੈਟ, ਤੁਹਾਨੂੰ ਅਗਰ ਤੁਸੀਂ ਇਕਦਮ ਕਰੋਲਾ ਦੀ ਬੇਸਿਕ ਲਓਗੇ ਤਾਂ ਤੁਹਾਨੂੰ ਬਿਲਕੁਲ ਬੇਸਿਕ ਮਿਲੇਗੀ, ਉਹਦੇ ਤੁਹਾਨੂੰ ਹੀਟਡ ਸੀਟਸ ਤੱਕ ਨਹੀਂ ਮਿਲਣਗੀਆਂ। ਕੈਨੇਡਾ ਦੇ ਵਿੱਚ ਹੀਟਡ ਸੀਟਸ ਆਰ ਵੈਰੀ ਇੰਪੋਰਟੈਂਟ, ਠੰਡ ਬਹੁਤ ਹੋ ਜਾਂਦੀ ਆ। ਸੋ ਹੁਣ ਮੈਂ ਤੁਹਾਨੂੰ ਦਿਖਾਉਂਦਾ ਵੀ ਇਹਦਾ ਐਗਜ਼ੋਸਟ ਸਿਸਟਮ, ਠੀਕ ਹੈ ਜੀ। ਗੱਡੀ ਦੀ ਜਿਹੜੀ ਲਿਸਟਿੰਗ ਪ੍ਰਾਈਸ ਹੁੰਦਾ ਔਨਲਾਈਨ, ਉਹ ਸੀਗਾ $26,000 ਦੇ ਆਸ ਪਾਸ ਸੀਗਾ ਸ਼ਾਇਦ, ਬਟ ਮੈਂ ਚੈੱਕ ਕਰਿਆ ਸੀਗਾ ਆਪਣੇ ਕੱਲ੍ਹ ਕਰਿਆ ਕਿ ਬਿਲਡ ਐਂਡ ਐਵਰੀਥਿੰਗ ਇਸ ਵੀਡੀਓ ਦੇ ਲਈ, ਉਦੋਂ ਤਾਂ ਮੈਨੂੰ ਪਤਾ ਕਿ ਕੁਛ ਕਿੰਨੇ ਦਾ। ਬਟ ਹਾਂ, ਬਿਫੋਰ ਟ੍ਰੇਡ ਇਨ ਗੱਡੀ ਟੋਟਲ ਸਭ ਕੁਛ, ਟੈਕਸਿਸ, ਡਿਲੀਵਰੀ ਫੀਸ, ਡੀਲਰਸ਼ਿਪ ਫੀਸ, ਹਰ ਇੱਕ ਤਰੀਕੇ ਦੀ ਚੀਜ਼ ਪਾ ਕੇ, ਦਿਸ ਵਨ ਇਹ ਮਾਡਲ 2022 ਕਰੋਲਾ SE ਅਪਗ੍ਰੇਡ, ਇਹ ਮਾਡਲ ਪੈਂਦਾ $31,000 ਦਾ, ਠੀਕ ਹੈ ਜੀ, ਪਲੱਸ ਇੰਟਰਸਟ ਜਿਹੜਾ ਤੁਹਾਡਾ ਲੱਗਣਾ ਲੋਨ 'ਤੇ, ਹੈ ਨਾ। ਅਤੇ ਮੇਰੀ ਗੱਡੀ ਦਾ ਜਿਹੜਾ ਵਿੱਚ ਲੋਸ ਐਡ ਹੋਇਆ, ਪਲੱਸ ਮੈਂ ਤਾਂ ਲਈ ਗੈਪ ਇੰਸ਼ੋਰੈਂਸ, ਯਾਨੀ ਕਿ ਅਗਰ ਤੁਹਾਡੀ ਗੱਡੀ ਕੱਲ੍ਹ ਨੂੰ ਇਸ ਕਿਤੇ ਇੱਦਾਂ ਦੇ ਐਕਸੀਡੈਂਟ ਦਾ ਆਪਣੇ ਘਰ ਪਹੁੰਚਦੀ ਆ ਵੀ ਗੱਡੀ ਰਿਪੇਅਰ ਨਹੀਂ ਹੋ ਸਕਦੀ, ਤਾਂ ਫਿਰ ਗੱਡੀ ਤੁਹਾਨੂੰ ਮਤਲਬ ਤੁਹਾਨੂੰ ਗਿਵ ਅਵੇ ਕਰਨੀ ਪੈਣੀ ਗੱਡੀ, ਕੁਛ ਨਹੀਂ ਹੋ ਸਕਦਾ ਉਹਦਾ। ਅਤੇ ਉਸ ਟਾਈਮ 'ਤੇ ਇੰਸ਼ੋਰੈਂਸ ਤਾਂ ਤੁਹਾਨੂੰ ਜਿਹੜਾ ਕਲੇਮ ਦਿੰਦੀ ਆ, ਬਟ ਜਿਹੜਾ ਤੁਹਾਡਾ ਲੋਨ ਬਾਕੀ ਹੁੰਦਾ ਵਾ, ਮੰਨ ਲਓ ਤੁਹਾਨੂੰ ਇੰਸ਼ੋਰੈਂਸ ਦਿੱਤਾ 20,000 ਦਾ ਕਲੇਮ, ਬਟ ਤੁਹਾਡਾ ਲੋਨ ਹਾਲੇ ਰਹਿੰਦਾ ਵਾ 30,000 ਦਾ, ਅਤੇ ਜਿਹੜਾ ਵਿੱਚ ਤਾਂ 10,000 ਆ ਉਹ ਕਵਰ ਕਰੂਗੀ ਗੈਪ ਇੰਸ਼ੋਰੈਂਸ। ਸੋ ਗੈਪ ਇੰਸ਼ੋਰੈਂਸ ਮੈਂ ਲਈ ਆ, ਠੀਕ ਹੈ ਜੀ। ਉਸ ਤੋਂ ਇਲਾਵਾ ਇੱਕ ਹੋਰ ਮੈਂ ਇਹ ਚੀਜ਼ ਲਈ ਆ, ਉਹ ਸੀਗੀ ਕਿ ਅਗਰ ਤੁਹਾਡੀ ਲੋਸ ਆਫ ਇਨਕਮ ਕਿਸੇ ਰੀਜ਼ਨ ਦੇ ਕਰਕੇ, ਤੁਹਾਡੀ ਜੋਬ ਛੁੱਟ ਜਾਂਦੀ ਆ, ਮੰਨ ਲਓ ਪੈਂਡੈਮਿਕ ਆ, ਜਾਂ ਫਿਰ ਤੁਹਾਡੇ ਸੱਟ ਲੱਗਦੀ, ਤੁਸੀਂ ਬਿਮਾਰ ਹੁੰਦੇ, ਕੁਛ ਵੀ ਹੁੰਦਾ, ਤੁਹਾਡੀ ਜੋਬ ਛੁੱਟ ਜਾਂਦੀ, ਤੁਸੀਂ EMIs ਨਹੀਂ ਪੇ ਕਰ ਸਕਦੇ, ਯੂ ਡੋਂਟ ਹੈਵ ਟੂ ਪੇ ਦੈਟ, ਬਟ ਉਹ ਐਕਚੁਅਲੀ ਪੇ ਹੁੰਦੀ ਆ ਡੀਲਰਸ਼ਿਪ ਵੱਲੋਂ, ਜਾਂ ਉਹ ਇੰਸ਼ੋਰੈਂਸ ਕੰਪਨੀ ਵੱਲੋਂ ਜੋ ਵੀ ਹਿਸਾਬ ਆ, ਡੀਲਰਸ਼ਿਪ ਤਾਂ ਨਹੀਂ ਓਬਵੀਅਸਲੀ, ਇੰਸ਼ੋਰੈਂਸ ਕੰਪਨੀ ਵੱਲੋਂ ਉਹ ਪੇ ਕਰਦੀ ਹੈ EMI, ਠੀਕ ਹੈ ਜੀ, ਅਪ ਟੂ 12 months, ਇਨ ਕੇਸ ਕੁਛ ਬੈਡ ਹੈਪਨ ਹੋ ਜਾਂਦਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਅਤੇ ਉੱਦਾਂ ਦੀ ਕੁਛ ਹੋ ਜਾਂਦਾ, ਕਿਉਂਕਿ ਜਿਹੜੀ ਤੁਸੀਂ EI ਅਪਲਾਈ ਕਰਦੇ ਇੰਪਲਾਇਮੈਂਟ ਇੰਸ਼ੋਰੈਂਸ, ਉਹ ਤੁਹਾਡਾ ਬੇਸਿਕ ਮਹੀਨੇ ਦਾ ਖਰਚਾ ਕੱਢ ਸਕਦੀ ਆ, ਬਟ ਉਹਦੇ ਨਾਲ ਤੁਸੀਂ ਗੱਡੀ ਦੀ EMI ਨਹੀਂ ਪੇ ਕਰ ਸਕਦੇ, ਕਿਉਂਕਿ $31,000 ਪਲੱਸ ਇੰਟਰਸਟ ਤਾਂ ਆਲਰੇਡੀ ਹੈਗਾ, ਸੋ ਇਹਦੀ EMI ਜ਼ਿਆਦਾ ਰਹੇਗੀ। ਹੁਣ ਮੇਰੀ ਗੱਲ ਕਰਾਂ, ਮੈਨੂੰ ਕਿੰਨੇ ਦੇ ਪਈ, ਸਭ ਕੁਛ ਐਡ ਆਨ ਕਰਕੇ ਕਿ ਨਵੀਂ ਗੱਡੀ ਵੀ ਆ ਗਈ, ਡੀਲਰਸ਼ਿਪ ਫੀਸ, ਟੈਕਸਿਸ, ਇੰਟਰਸਟ ਨਹੀਂ ਮੈਂ ਕਹਿੰਦਾ, ਚਲੋ ਬਹੁਤ ਜ਼ਿਆਦਾ ਵੀ ਨਹੀਂ ਅਮਾਊਂਟ, ਇੰਟਰਸਟ ਛੱਡੋ, ਬੇਸਿਕਲੀ ਡੀਲਰਸ਼ਿਪ ਫੀਸ ਐਂਡ ਗੱਡੀ ਦੀ ਫੀਸ, ਇਹਦੇ ਤੋਂ ਜਿੰਨੇ ਤਰੀਕੇ ਦਾ ਟੈਕਸਿਸ ਲੱਗਦੇ ਆ ਉਹ ਸਾਰੇ, ਠੀਕ ਹੈ ਜੀ, ਸੇਲਸ ਟੈਕਸ ਵਗੈਰਾ ਜੋ ਵੀ ਆ, ਐਂਡ ਉਸ ਤੋਂ ਬਾਅਦ ਮੇਰੀ ਗੱਡੀ ਦੀ ਜਿਹੜੀ ਲੋਸ ਵਾਲੀ ਟ੍ਰੇਡ ਇਨ ਵੈਲਿਊ ਆ ਉਹ, ਪਲੱਸ ਇਹਦੇ ਵਿੱਚ ਮੈਂ ਜਿਹੜੇ ਅਪਗ੍ਰੇਡਸ ਕਰਾਏ ਆ, ਬੇਸਿਕਲੀ ਮਤਲਬ ਆ ਜਿਹੜੇ ਐਡ ਆਨ ਚੀਜ਼ਾਂ ਲਈਆਂ ਆ ਉਹ, ਠੀਕ ਹੈ ਜੀ, ਉਹ ਸਾਰੀਆਂ ਚੀਜ਼ਾਂ ਪਾ ਕੇ ਇਹ ਗੱਡੀ ਮੈਨੂੰ ਪਈ ਆ
$41,000 ਦੀ। ਆਈ ਨੋ ਕਰੋਲਾ ਦੇ ਲਈ $41,000 ਬਹੁਤ ਜ਼ਿਆਦਾ ਸੁਣਨ ਨੂੰ ਲੱਗਦਾ ਵਾ, ਹੈਗਾ ਵੀ ਆ, ਬਟ ਮੈਂ ਇੱਕ ਚੀਜ਼ ਫਿਗਰ ਆਊਟ ਕੀਤੀ ਸੀ ਕਿ ਯਾਰ ਜਦੋਂ ਤੁਸੀਂ ਮਾਰਕੀਟ ਦੇ ਵਿੱਚ ਜਾਂਦੇ ਹੋ ਯੂਜ਼ਡ ਵਹੀਕਲ ਲੈਣ ਲਈ, ਤੁਹਾਨੂੰ ਇਸ ਕਰਕੇ ਨਹੀਂ ਪਤਾ ਚੱਲਦਾ ਕਿਉਂਕਿ ਤੁਸੀਂ ਕਹਿੰਦੇ ਵੀ ਮੇਰਾ ਬਜਟ 10,000 ਦਾ ਵਾ, ਅਗਰ ਮੈਨੂੰ 2015 ਮਾਡਲ ਨਹੀਂ ਤਾਂ 14 ਦੇ ਦਿਓ, ਅਗਰ ਮੈਨੂੰ 10,000 ਚੱਲੀ ਗੱਡੀ ਨਹੀਂ ਤਾਂ 20,000 ਚੱਲੀ ਦੇ ਦਿਓ, ਮਤਲਬ ਤੁਹਾਨੂੰ ਤੁਹਾਡੇ ਬਜਟ ਦੇ ਚੀਜ਼ ਮਿਲ ਹੀ ਜਾਣੀ ਹੈ। ਬਟ ਜਦੋਂ ਤੁਸੀਂ ਬ੍ਰੈਂਡ ਨਿਊ ਗੱਡੀ ਖਰੀਦਣ ਜਾਂਦੇ ਹੋ ਫਿਰ ਤੁਹਾਨੂੰ ਪਤਾ ਚੱਲੂਗਾ ਕਿ ਐਕਚੁਅਲੀ ਦੇ ਵਿੱਚ ਗੱਡੀਆਂ ਦੀ ਵੈਲਿਊ ਕਿੰਨੀ ਹੁੰਦੀ ਆ। ਦਾ ਓਨਲੀ ਰੀਜ਼ਨ ਆ ਬੋਟ ਬ੍ਰੈਂਡ ਨਿਊ ਕਿਉਂਕਿ ਮੈਨੂੰ ਮੈਂਟਲ ਪੀਸ ਚਾਹੀਦਾ ਸੀਗਾ, ਮੈਨੂੰ ਗੱਡੀ ਦੇ ਨਾਮ 'ਤੇ ਟੈਨਸ਼ਨ ਨਹੀਂ ਚਾਹੀਦੀ ਸੀਗੀ। ਦਾ ਓਨਲੀ ਰੀਜ਼ਨ ਆ ਬੋਟ ਟੋਯੋਟਾ ਇਜ਼ ਬਿਕੋਜ਼ ਮੇਰੇ ਫੈਮਿਲੀ ਵੱਲੋਂ ਸਟਰੋਂਗ ਰੈਕਮੈਂਡੇਸ਼ਨ ਸੀਗੀ, ਐਂਡ ਦਾ ਓਨਲੀ ਰੀਜ਼ਨ ਆ ਬੋਟ ਕਰੋਲਾ ਕਿਉਂਕਿ ਦਿਸ ਇਜ਼ ਓਨਲੀ ਵਹੀਕਲ ਆਈ ਕੁਡ ਅਫੋਰਡ, ਕਿਉਂਕਿ ਇਹ ਗੱਡੀ ਲੈਣ ਤੋਂ ਬਾਅਦ ਮੇਰੀ ਜਿਹੜੀ ਮੰਥਲੀ EMIs ਬਣ ਜਾਂਦੀ ਹੈ ਅਰਾਊਂਡ $500 ਆ, $500 something, ਐਂਡ $500 something ਆ, ਬਟ ਉਸ ਤੋਂ ਬਾਅਦ ਮੇਰੀ ਇੰਸ਼ੋਰੈਂਸ ਘੱਟ ਹੋ ਜਾਂਦੀ ਆ, ਪਲੱਸ ਮੇਰੀ ਫਿਊਲ ਕੋਸਟ ਆਈ ਬਿਲੀਵ ਘੱਟ ਹੋ ਜਾਏਗੀ ਫੋਰਡ ਫਿਊਜ਼ਨ ਟੂ ਕਰੋਲਾ 'ਤੇ ਆ ਕੇ। ਸੋ ਮੈਨੂੰ ਲੱਗਦਾ ਕਿ ਮੈਂ ਕਾਇੰਡ ਆਫ ਸਿਮਿਲਰ ਜਿਹੇ ਪ੍ਰਾਈਜ਼ ਰੇਂਜ 'ਚ ਪਹੁੰਚ ਜਾਊਂਗਾ, ਮੇ ਬੀ $50-$60 ਜਾਂ $100 ਜ਼ਿਆਦਾ ਦੇਣਾ ਪਊਗਾ ਮੈਨੂੰ ਪੁਰਾਣੇ ਵਹੀਕਲ ਦੇ ਮੁਕਾਬਲੇ, ਬਟ ਮੇਰੇ ਮੈਨੂੰ ਲੱਗਿਆ ਕਿ ਦਿਸ ਇਜ਼ ਦਾ ਓਨਲੀ ਡੀਲ ਆਈ ਕੁਡ ਗੈਟ ਐਂਡ ਸਾਊਂਡਸ ਗੁੱਡ ਟੂ ਮੀ। ਸੋ ਜੀ ਆਏ ਸੀਗੀ ਜੀ ਮੇਰੀ ਨਿਊ ਪਰਚੇਸ ਜਿਹੜੀ ਕਿ ਮੈਂ ਟੋਯੋਟਾ ਕਰੋਲਾ ਲਈ ਆ। ਆਈ ਹੋਪ ਕਿ ਤੁਹਾਨੂੰ ਮੇਰੀ ਗੱਡੀ ਜਾਂ ਮੇਰਾ ਡਿਸੀਜਨ ਵਧੀਆ ਲੱਗਿਆ ਹੋਵੇ, ਐਂਡ ਸੋ ਬੇਸਿਕਲੀ ਆਈ ਐਮ ਐਂਟਰਿੰਗ ਨਿਊ ਈਅਰ ਵਿਦ ਅ ਨਿਊ ਵਹੀਕਲ। ਹੋਪਫੁਲੀ ਰੱਬ ਦੀ ਮਿਹਰ ਰਹੇ ਐਂਡ ਇਹ ਵਹੀਕਲ ਮੇਰੇ ਲਈ ਵਧੀਆ ਪਰਚੇਸ ਸਾਬਿਤ ਹੋਵੇ, ਐਂਡ ਬਸ ਫਿਰ ਕਰ ਦਿੰਦੇ ਅੱਜ ਦੀ ਵੀਡੀਓ ਇੱਥੇ ਐਂਡ, ਐਂਡ ਮਿਲਦੇ ਹੋਏ ਆਪਾਂ ਅਗਲੀ ਕਿਸੇ ਵੀਡੀਓ 'ਚ, ਤਦ ਤੱਕ ਲਈ ਚੰਗਾ, ਐਂਡ ਕਰਦੇ ਵੀਡੀਓ ਲਾਈਕ ਸ਼ੇਅਰ ਸਬਸਕ੍ਰਾਈਬ ਜਿਵੇਂ ਤੁਹਾਡਾ ਦਿਲ ਕਰੇ। ਮਿਲਦੇ ਆ ਫਿਰ।